ਤੁਸਾਂ ਨਾਲ ਵੀ ਬੋਲ ਪਰ ਉਹ ਤੁਸਾਂ ਦੀ ਸਾਰੀ ਮਾਲੂਮਾਤ ਦੀ ਜੀ ਤੁਸਾਂ ਹੀ ਦੱਸੋ ਤੁਸਾਂ ਵੀ ਦੱਸੋ ਜੀ ਮੇਰਾ ਨਾਮ ਹੈ ਜ਼ਕੀਰ ਅਹਿਮਦ ਔਰ ਇਹ ਜੋ ਹਮਾਰੇ ਸੇਵਿੰਗ ਅਕਾਊਂਟਸ ਹੈ ان پہ پابندی لگائی گئی ہے کہ نہ ہم ان کو جو ہے نا وڈرال کر سکتے ہیں اور نہ ٹرانسفر ہو سکتے ہیں تو کچھ دنوں پہلے تک یہ چیز ہوتی رہی ہے ابھی یہ پابندی لگ گئی ہے اور ہمیں کہا جا رہا ہے کہ سرکاری طور پر ہمارے پاس ایک لیٹر آ گیا ہے جس کی وجہ سے ہم یہ نہیں کر سکتے کام تو بہت سی بیوائیں یتیم بچے اور غریب لوگ انہوں نے بڑی محنت مزدوری کر کے اپنی حلال کمائی جو ہے وہ یہاں پہ سیو کی تھی اپنی بچیوں کے لیے اپنے بچوں کے لیے اور ان کے مستقبل کے لیے لیکن یہ پابندی جو ہے یہ ہیومن رائٹس کے خلاف ہے اور یہ ہمارے حقوق اس سے متاثر ہو رہے ہیں اس لیے ہم لوگ یہاں احتجاج کے لیے اکٹھے ہوئے ہیں آج ہم لوگ پرامن احتجاج کے لیے آئے ہیں اگر یہ اس پابندی ختم نہ کی گئی تو روڈ بھی بلاک ہوگی اور اس کے خلاف بھرپور احتجاج بھی کیا جائے گا ਉਹ ਤੋਂ ਤਾਂ ਅੱਛਾ ਕੋਈ ਬੱਕਰੀਆਂ ਰੱਖੀਆਂ ਮੱਝਾਂ ਰੱਖੀਆਂ ਗਾਈ ਰੱਖੀਆਂ ਆ ਜਿੰਨੇ ਇਮਰਾਨ ਕੀ ਪਿਛਨੇ ਆ ਇਸਕੀ ਖੁਦਾ ਦੇ ਵਾਸਤੇ ਪਿਛਾ ਇਸਕੀ ਕਡੋ ਮੁਲ ਖਿਚੂ ਉਹਦਾ ਅੱਛਾ ਅੱਜਾ ਦਾ ਖਾਣੇ ਵੀ ਰੇ ਬੈਂਕ ਵੀ ਰੇ ਸਾਰੀ ਦੁਨੀਆ ਖਰਾਣੀ ਦੀ ਮਿਲਿਆ ਰੇ ਪੈਸੇ ਉਹ ਨਹੀਂ ਮਿਲਦੇ ਨਹੀਂ ਮਿਲਿਆ ਕਿ ਤੂੰ ਖਾਇਆ ਹੁਣ ਭੁੱਖੇ ਮਰਦੇ ਆ ਬੱਚੇ ਭੁੱਖੇ ਮਰਦੇ ਕੁਛ ਤੂੰ ਦੇਈਆ ਸਾਰੇ ਰੁੱਟੇ ਗਏ ਸਭ ਨਿਜ਼ਾਮ ਚੱਲਦੇ ਰਹੇ غریب لوگ زندگی بھر کی جمع پونجی یہاں پہ جمع کروائی ہو رہا ہے ترس رہے ہیں یہاں پر ایک اور بزرگ میرے ساتھ موجود ہے تو آئیے ان سے بات کرتے ہیں وہ اس بارے میں کیا کہتے ہیں آپ کا بھی اکاؤنٹ اس وقت دو لاکھ نہ کوٹا مارا سارا 18 سال ہے یہ کتا بڑا ہن لگنی اسے برتن نہ پاسے مہربانی کرو پاس کوئی مہربانی کرو یہ کوئی اچھا ہاں اچھا برسا اسے اپ کا تے چلا اچھا تو سوری برسا اسے چلا کے چیا نہیں ہے نا ہمارے سو کا کھیا ہو نا بڑا کرنا چاہنا اپ یہ جو کیا کھیا سب بولا تھا گوڑیاں مارو تو اس کی جو پاسے بیٹھے کر بولیا نہ بولیا جمع روٹی نہیں لبنی امرون بھکھا
ਆਟਾ ਨਹੀਂ ਲੋਕਾਂ ਦੇ ਸਕਣਾ ਸੋਦਾ ਨਹੀਂ ਦੇ ਸਕਣਾ ਤਮਾਮ ਜੀਪੀਓ ਵਿੱਚ ਚੋਰ ਆ ਦੁਨੀਆ ਕੀ ਚੋਰ ਮਾਰੇ ਮੈਂ ਇਹ ਚੋਰ ਆ ਚੋਰ ਮੈਂ ਮੁੰਡਿਆ ਵਿੱਚ ਕਿੰਨੇ ਨੂੰ ਮਾਰ ਆ ਗਈ ਤਾ ਚੋਰ ਆ ਚੋਰ ਬਜ਼ਾਰੀ ਬਣਾਈ ਵੀ ਨੇ ਬਜ਼ਾਰੀ ਮੜਾਏ ਭਈਆ ਚੋਰ ਬਜ਼ਾਰੀ ਉਸਨੂੰ ਜਣੀ ਤਵਾ ਡਾਕੇ ਮਰਵਾਉਣਾ ਹੀ ਆ ਤਾ ਡਾਕੇ ਮਾਰੋ 1 ਲੱਖ ਰੁਪਿਆ ਡਾਕੇ ਮਾਰੋ ਹਮਨੇ ਮਾਫਾ ਕਿ ਨਹੀਂ ਲੋਕਾਂ ਨੇ ਖਾਣਾ ਜੀ ਰੋਟੀ ਖਾ ਕੇ ਜਿੱਤਾ ਪੈਸੇ ਹੁਣ ਦੇਣੇ ਹਮ ਖਾਣੇ ਆ ਮਿਹਰਬਾਨੀ ਕਰੋ ਜਿੱਤੇ ਤਰਾਡੀਆਂ ਨੇ ਪੈਸਾ ਜਾ ਜਿਹੜਾ ਨਾ ਲਾਈ ਰਹਿਣਾ ਜਾਣੀ ਮੈਂ ਜਾਣੀ ਸਭ ਜੀ ਬਣੀ ਸਰ ਆਵਾਮ ਜੀ ਠੀਕ ਹੈ ਮਿਹਰਬਾਨੀ ਕਰੋ ਸਹੀ ਹੈ ਜ਼ਰੂਰ ਆ ਇਹ ਗੱਲ ਜ਼ਰੂਰ ਆ ਇਹ ਗੱਲ ਮੈਂ ਜੀ ਬੇ ਲੋਕ ਜ਼ੋਰ ਪਠਾਵਾ ਨਾ ਜੀ ਜੀ ਸਭ ਜ਼ੋਰ ਨਹੀਂ ਕਰਦਾ ਵੱਡੋ ਸ਼ੋਰ ਆਈ ਹਾਂ ਮਲਖੀ ਜੂ ਕੱਢੋ ਸ਼ੋਰ ਆਈ ਚੋਰਾ ਡੱਕੋ ਕਿਉਂ ਨੂੰ ਗੱਲ ਬਾਤ ਲਓ ਜੀ ਸਾਹਿਬ ਇਹ ਚੋਰਾ ਡੱਕੋ ਸਾਡੀ ਗਰੀਬ ਆਵਾਮ ਸਾਰੀ ਡੱਕੋ ਚੋਰਾ ਹੀ ਪੈਸੇ ਖਾਣ ਵਾਸਤੇ ਕੋਈ ਇਸ ਪਾਕਿਸਤਾਨ ਦਾ ਖਿਆਲ ਕਰੇ ਇਸ ਆਵਾਮ ਦਾ ਖਿਆਲ ਕਰੇ ਚਾਰ ਦਿਨ ਕੀ ਹਕੂਮਤ ਹੈ ਚਲੀ ਜਾਏਗੀ ਲੇਕਿਨ ਆਪ ਖੁਦਾ ਕੇ ਲਈ ਕੁਛ ਪਾਲਿਸੀ ਬਿਹਤਰ ਕਰੇ ਇਹ ਸੇਵਿੰਗ ਅਕਾਊਂਟ ਹੈ ਹਮਾਰੇ ਦਿਖਾਉਣੇ ਵਾਲਾ ਇਹ ਬਹਾਲ ਕਰੇ ਯਾ ਇਸਕੋ ਕੋਈ ਬਿਹਤਰ ਕਰੇ ਖੁਦਾ ਕੇ ਲਈ ਸ਼ੁਕਰੀਆ।